Hey, bro, what's up? Hey, man, good. How are you? Pretty good, man. How's life? Just passing time. How about you? Oh, yeah, not too bad. Nothing new's really been happening. You're making a lot of money. Why aren't you happy? Even Ryan supports you a lot. I thought you guys are like best friends. Man, money isn't everything. Satisfaction matters. You see those cocks and hens? That's our life, bro. What do you mean? I mean, our life is on their fingertips. We never know. Like, once they get hungry, we're done. We just like those birds. Always at risk. You know, I thought it's only me who is thinking about this all the time. But me and you, we both are on the same boat. Yeah, but we could never leave it. Even though I sometimes think about leaving it, you know. Hey, you remind me of my best friend, Sam. Yeah, we came over as international students. We used to have a lot of fun. Yeah. Oh, unfortunately, I met Ryan at the club. That's how we became friends. I used to have lots of money and hang out with lots of girls. I found that lifestyle was the best way I could cover lots of debt without doing a lot of work, you know? Oh, yeah. Sam was always trying to get me out of that shit, though. But I always ignored him. Sam eventually went and actually joined up with another gang because who doesn't want to live that lifestyle, right? Hmm. Where is he now? Well, once I owed my family lots of debt, so I went and joined another gang, and then I got caught. I was the one at fault, but Sam took the blame. He was the one who stood up for me at that time. Then they shot him in the head, right here. Felt so helpless. I used to call him coward. Right before they shot him, he looked me in the eyes and said, "This is what a brother from another mother does." Yeah, to this day, I could never live past that moment. You know, I'm really sorry for your loss, seriously, man. Really am. Ugh. You don't gotta be sorry. It's karma. Get what you sow. Ah. I didn't mean to get like that, though, bro. I'm sorry. It's just, I never really get to open up my heart to anybody, right? So... thanks for that. No problem, man. All is there for you. Thanks, bro. Yep. See ya. Peace out. Yeah.
ਬਹੁਤ ਸਵਾਦ ਆ, ਜਮਾ ਪੰਜਾਬ ਵਰਗਾ। ਯਾ ਵਧੀਆ ਹੁੰਦਾ ਇਹਨਾਂ ਦਾ ਫੂਡ, ਸੱਚ ਮੈਨੂੰ ਬਹੁਤ ਸਵਾਦ ਲੱਗਿਆ। ਉਹ ਆਪਾਂ ਕੀ ਗੱਲ ਕਰਦੇ ਸੀ? ਕੀ ਛੱਡੋ ਯਾਰ, ਤੁਸੀਂ ਤਾਂ ਮਗਰੀ ਪੈ ਗਏ ਯਾਰ। ਇੱਦਾਂ ਕਿਵੇਂ ਹੋ ਸਕਦਾ, ਮੈਂ ਨਹੀਂ ਮੰਨਦੀ। ਪੀਆਰ ਮੁੰਡਾ ਹੋਵੇ, ਉੱਤੋਂ ਬਾਹਰ ਹੋਵੇ, ਚੱਲ ਸੋਹਣਾ ਵੀ ਆ ਤੇ ਤਾਂ ਵੀ ਕੋਈ ਗਰਲਫ੍ਰੈਂਡ ਨਹੀਂ। ਸੱਚੀ ਆ, ਲਿਟਰਲੀ ਨੋ ਵਨ। ਯਾਰ ਇਹਦੇ ਚ ਲੁਕਾਉਣ ਵਾਲੀ ਕੀ ਗੱਲ ਆ, ਸਭ ਦੀ ਹੁੰਦੀ ਆ। ਦੇਰਸ ਨੋ ਵਨ। ਨਾਲੇ ਤੁਸੀਂ ਪੁੱਛ ਕੇ ਕੀ ਲੈਣਾ, ਤੁਸੀਂ ਖਾਓ ਆਪਣਾ। ਸਹੀ ਆ, ਮੈਂ ਵੀ ਪੁੱਛ ਕੇ ਕੀ ਲੈਣਾ। ਜਿੱਦਾਂ ਜਿੱਦਾਂ ਬੰਦੇ ਦਾ ਵਿਸ਼ਵਾਸ ਟੁੱਟਦਾ ਜਾਂਦਾ ਨਾ, ਉਹਦੇ ਉਹਦੇ ਉਹ ਪੱਥਰ ਬਣਦਾ ਜਾਂਦਾ, ਤੇ ਉਨੀ ਦੇਰ ਤੱਕ ਟੁੱਟਦਾ ਜਿੰਨੀ ਦੇਰ ਤੱਕ ਉਹ ਮਿੱਟੀ ਨਾ ਬਣ ਜਾਵੇ। ਮੇਰੀ ਵੀ ਕਹਾਣੀ ਕੁਛ ਇੱਦਾਂ ਦੀ ਹੋਈ। ਬਹੁਤ ਦਰਦ ਹੋਇਆ ਸੀ। ਦਰਦ ਨਹੀਂ ਯਾਰ, ਪਛਤਾਵਾ। ਉਹਦਾ ਕੀਤਾ ਜਿਹਨੇ ਕਦਰ ਨਾ ਪਾਈ। ਪਰ ਗੱਲ ਕੀ ਹੋਈ ਸੀ? ਹੋਣਾ ਕੀ ਸੀ, ਲੱਗ ਗਿਆ ਵੀਜ਼ਾ, ਪਤਾ ਲੱਗੀਆਂ ਗੱਲਾਂ। ਦੱਸ ਸਿਰ, ਜ਼ਰੂਰੀ ਨਹੀਂ ਹੁੰਦਾ ਜੋ ਤੁਸੀਂ ਚਾਹੋ ਤੁਹਾਨੂੰ ਉਹੀ ਮਿਲੇ। ਬਸ ਉਹ ਬਾਹਰ ਆ ਗਈ, 2 ਸਾਲ ਬਾਅਦ ਸਾਡਾ ਫੈਮਿਲੀ ਦਾ ਨਿਕਲਿਆ, ਅਸੀਂ ਵੀ ਇੱਧਰ ਆ ਗਏ। ਬਸ ਫਿਰ ਬਥੇਰੀਆਂ ਆਈਆਂ ਬਥੇਰੀਆਂ ਗਈਆਂ, ਦਿਲ ਨਹੀਂ ਮਿਲਿਆ ਕਦੇ ਕਿਸੇ ਨੂੰ। ਤੁਸੀਂ ਦੱਸੋ। ਮੈਂ ਕੀ ਦੱਸਾਂ, ਤੁਹਾਨੂੰ ਨਹੀਂ ਕਦੇ ਪਿਆਰ ਹੋਇਆ? ਮੈਨੂੰ ਨਹੀਂ ਨਹੀਂ, ਮੈਂ ਇਹੋ ਜਿਹੇ ਕੰਮਾਂ ਤੋਂ ਬਹੁਤ ਦੂਰ ਹਾਂ। ਨਾ ਕਦੇ ਦਿਲ ਲਾਇਆ ਤੇ ਨਾ ਹੀ ਟੁੱਟਿਆ। ਇੱਕ ਮੈਂ ਨਾ ਇੱਕ ਮਿਡਲ ਕਲਾਸ ਫੈਮਿਲੀ ਤੋਂ ਹਾਂ। ਘਰਦੇ ਕਹਿੰਦੇ ਸੀ ਤੇਰਾ ਵਿਆਹ ਕਰਕੇ ਤੈਨੂੰ ਬਾਹਰ ਤੋਰਨਾ, ਪੈਸੇ ਮੁੰਡੇ ਵਾਲੇ ਲਾ ਦੇਣਗੇ। ਪਰ ਮੈਂ ਕਿਹਾ ਨਹੀਂ, ਮੈਂ ਆਪਣੀ ਲਾਈਫ ਨਾਲ ਕੋਈ ਸੌਦਾ ਨਹੀਂ ਕਰਨਾ। ਜੇ ਬਾਹਰ ਜਾਣਾ ਤਾਂ ਆਪ ਜਾਣਾ, ਨਹੀਂ ਤਾਂ ਮੈਂ ਕੈਨੇਡਾ ਨਹੀਂ ਜਾਣਾ।
ਤੇ ਮੇਰੇ ਪਿਓ ਨੇ ਮੇਰੀ ਇਹ ਗੱਲ ਨੂੰ ਸਮਝਿਆ ਤੇ ਪਹਿਲੀ ਗਹਿਣੇ ਧਰ ਕੇ ਮੈਨੂੰ ਬਾਹਰ ਭੇਜਤਾ। ਕੌਣ ਕਹਿੰਦਾ ਯਾਰ ਮਾਪੇ ਧੀਆਂ ਦਾ ਨਹੀਂ ਕਰਦੇ। ਹੁਣ ਸਾਰੇ ਘਰ ਦੀ ਜ਼ਿੰਮੇਵਾਰੀ ਨਾ ਇਹ ਕੰਮ ਮੇਰੇ 'ਤੇ ਆ। ਛੋਟੇ ਭੈਣ ਭਰਾ ਦਾ ਵੀ ਕਰਨਾ, ਪੈਲੀ ਵੀ ਛਡਾਉਣੀ ਆ। ਮੈਂ ਪਿਆਰ ਪਿਓਰ ਦੇ ਚੱਕਰਾਂ 'ਚ ਪੈ ਕੇ ਆਪਦੀ ਲਾਈਫ ਨਹੀਂ ਖਰਾਬ ਕਰਨਾ ਚਾਹੁੰਦੀ। ਸਹੀ ਹੈ ਯਾਰ, ਕਿ ਇਹ ਕੰਟਰੀ ਨਾ ਤੇਰੀ ਕਦੇ ਪਿੱਠ ਨਹੀਂ ਲੱਗਣ ਦਿੰਦੀ। ਹਾਂ, ਤੈਨੂੰ ਕਦੇ ਵੀ ਕਿਸੇ ਵੀ ਚੀਜ਼ ਦੀ ਲੋੜ ਹੋਵੇ, ਕਦੇ ਵੀ ਜਸ ਕਾਲ ਮੀ। ਮਤਲਬ ਤੁਹਾਨੂੰ ਪਤਾ ਰੋਜ਼ ਰਾਤ ਨੂੰ ਇੱਥੇ ਕਿੰਨੇ ਮੁੰਡੇ ਆਉਂਦੇ ਨੇ, ਕਿੰਨਿਆਂ ਨਾਲ ਫੋਨ ਤੇ ਗੱਲਾਂ ਕਰਦੀ ਹੈ, ਉਹਦੇ ਕਰਕੇ ਮੇਰੇ ਕਰੈਕਟਰ ਤੇ ਕਿੰਨੀਆਂ ਗੱਲਾਂ ਹੋ ਰਹੀਆਂ ਨੇ। ਯੂ ਹੈਵ ਨੋ ਆਈਡੀਆ ਅਬਾਊਟ ਇਟ। ਰੀਅਲੀ ਯਾਰ, ਮੈਨੂੰ ਤਾਂ ਉਹ ਇਦਾਂ ਦੀ ਕੁੜੀ ਜਮਾ ਹੀ ਨਹੀਂ ਲੱਗਦੀ ਸੀ। ਮੈਨੂੰ ਤਾਂ ਯਾਰ ਉਹ ਸਾਊ ਲੱਗਦੀ ਸੀ। ਕੋਈ ਸਾਊ ਨਹੀਂ ਹੈਗੀ ਉਹ, ਜੇ ਰਹਿਣਾ ਤਾਂ ਤੁਹਾਨੂੰ ਹੀ ਕੁਝ ਕਰਨਾ ਪੈਣਾ। ਇੱਕ ਆਈਡੀਆ ਆਇਆ। ਦੱਸੋ। ਆਪਾਂ ਨਾ ਇਦਾਂ ਕਰਦੇ ਹਾਂ, ਤੁਸੀਂ ਉਹਨੂੰ ਕਿਹੋ ਵੀ ਤੁਸੀਂ ਔਖਾ ਆ ਭੈਣ ਚੋ, ਜਾਣਤਾ ਤਾਂ ਵੀ ਦੱਸ। ਚਲ ਬਸ ਕਰ, ਕਿਵੇਂ ਮੂੰਹ ਸਿੱਟਿਆ ਦੱਸ, ਲੱਭ ਲੈਂਦੇ ਕੁੜੀ ਨੂੰ। ਕੁੜੀ ਨਾਲ ਕੁੜੀ ਨੂੰ ਲੱਭ ਕੇ ਕੀ ਕਰਨਾ, ਉਹ ਭੈਣ ਦੇ ਲੋੜੇ ਨੂੰ ਯਕੀਨ ਹੈ ਨਹੀਂ ਮੇਰੇ ਤੇ। ਯਾਰ ਉਹਨੇ ਉਹੀ ਮਜ਼ਾਕ ਕੀਤਾ ਹੋਣਾ, ਤੂੰ ਐਵੇਂ ਸੀਰੀਅਸ ਲਈ ਜਾਂਦਾ ਉਹਦੀ ਗੱਲ ਨੂੰ। ਉਹ ਯਾਰ ਗੱਲ ਮਜ਼ਾਕ ਦੀ ਨਹੀਂ ਗੀ, ਭੈਣ ਦਾ ਯਾਰ ਸਾਲਾ ਚਵਲ ਜਨਾਨੀ ਪਿੱਛੇ ਲੱਗਿਆ। ਤੂੰ ਖੁਦ ਗੱਲ ਕਰਕੇ ਦੇਖਣੀ ਸੀ ਯਾਰ। ਕੀਤੀ ਸੀਗੀ, ਜਨਾਨੀ ਮੂਹਰੇ ਅੱਗੇ ਮੂੰਹ ਤੇ ਜਾਂਦਾ। ਹੁਣ ਫਿਰ ਕਰਨਾ ਕੀ ਆ, ਜੈਸੀ ਕਦੇ ਚਪੇੜੇ ਲਾਉਣੇ ਆ ਭੈਣ ਦੀ ਲੋੜੀ ਦੇ, ਦੂਜਾ ਵਿਆਹ ਕਰਾਉਣ ਨੂੰ ਫਿਰਦੀ ਇੱਥੇ। ਔਖਾ ਯਾਰ, ਕੁੜੀਆਂ ਦਾ ਵੀ ਨਾ ਦੇਖ ਲਾ, ਭੈਣ ਚੋ ਕੋਈ ਫੀਲਿੰਗ ਹੀ ਨਹੀਂ ਯਾਰ। ਭੈਣ ਚੋ ਸਬਰ ਹੀ ਹੈ ਨਹੀਂ ਗਾ। ਤੇ ਦੂਜੀ ਕੁੜੀ ਦਾ ਕੀ ਕਰਨਾ, ਦੇਖਦੇ ਆ ਯਾਰ। ਦੇਖਣਾ ਤਾਂ ਕੀ ਆ, ਹੁਣ ਤਾਂ ਲੱਭਣੀ ਤਾਂ ਦੇਖੋ ਪੈਣੀ ਆ ਯਾਰ। ਉਹ ਲੱਭਣੀ ਕਿੱਦਾਂ ਬਾਬਾ, ਨਾ ਮੈਨੂੰ ਉਹਦਾ ਨਾਂ ਪਤਾ, ਨਾ ਕੁਛ ਹੋਰ ਪਤਾ ਭੈਣ ਚੋ।
ਯਾਰ ਆਪਾਂ ਉਹ ਸਟੂਡੈਂਟ ਵਾਲੇ ਪੇਜ 'ਤੇ ਪੋਸਟ ਪਾ ਕੇ ਦੇਖ ਲੈਂਦੇ ਉਹਦੀ। ਪਰ ਉਹ ਮੇਖਿਆ ਪੈਸੇ ਲੈਂਦੇ ਯਾਰ ਪੋਸਟ ਪਾਉਣ ਦੇ। ਉਹ ਨਹੀਂ ਨਹੀਂ ਯਾਰ, ਦੋ ਕੁ ਪੇਜ ਹੈਗੇ ਆ, ਖੜ੍ਹ ਜਾ ਤੈਨੂੰ ਦੱਸਦਾ ਮੈਂ। ਇੱਕ ਆਪਣੇ ਸਰੀ ਤੋਂ ਵਾਲੇ ਨੇ, ਇੱਕ ਸਰੀ ਵਾਲੇ ਸਟੂਡੈਂਟ, ਇੱਕ ਯੂ ਐਫ ਵੀ ਜਨਤਾ ਕਨਫੈਸ਼ਨ। ਇਹਨਾਂ ਨੂੰ ਟੈਕਸਟ ਕਰਕੇ ਦੇਖ ਲੈਂਦੇ ਹਾਂ। ਤੂੰ ਗੱਲ ਕਰ ਇਹਨਾਂ ਨਾਲ ਫਿਰ ਅੱਜ? ਹਾਂ ਮੈਂ ਵਿਹਲਾ ਹੀ ਹਾਂ, ਸਿਕਿਉਰਿਟੀ 'ਤੇ ਕੋਈ ਨਾ, ਮੈਂ ਕਰਦਾ ਗੱਲ ਇਹਨਾਂ ਨਾਲ। ਓਕੇ ਅਤੇ ਚੱਲ ਯਾਰ, ਮੈਂ ਚੱਲਦਾ ਕੰਮ 'ਤੇ, ਮੇਰਾ ਹੋ ਗਿਆ ਟਾਈਮ। ਕੰਮ ਕਿੰਨੇ ਵਜੇ ਤੱਕ ਤੇਰਾ ਅੱਜ? ਮੈਂ ਹੋ ਜਾਣਾ 6 ਕੁ ਵਜੇ ਦਿਨ ਵਿਹਲਾ। ਆਉਣ ਲੱਗੇ ਦੁੱਧ ਲਈ, ਠੀਕ ਆ? ਹਾਂ ਹਾਂ ਕੋਈ ਚੱਕਰ ਨਹੀਂ, ਚੱਲ ਤੁਸੀਂ ਬੈਠੋ ਯਾਰ। ਓਕੇ ਓਕੇ ਓਕੇ, ਚੰਗਾ ਚੱਕ ਲਈ। ਚੱਲ ਯਾਰ ਮੈਂ ਵੀ ਨਿਕਲਦਾ, ਠੀਕ ਆ? ਦੂਜੇ ਕੰਮ 'ਤੇ ਜਾਣਾ ਮੈਂ, ਤੂੰ ਫਿਕਰ ਨਾ ਕਰ, ਆਪਾਂ ਕਰਦੇ ਹਾਂ ਹਲ ਕੋਈ, ਠੀਕ ਆ? ਹਾਂਜੀ ਸੀਰਤ, ਕਿੱਦਾਂ? ਠੀਕ। ਤੁਹਾਡੀ ਆਈਸ ਇੰਨੀਆਂ ਰੈੱਡ ਕਿਉਂ ਨੇ? ਟੈਂਪਰੇਚਰ ਵੀ ਇੰਨਾ ਹਾਈ ਆ, ਆਰ ਯੂ ਓਕੇ? ਹਾਂਜੀ। ਤੁਸੀਂ ਵੇਟ ਕਰੋ, ਮੈਂ ਮੈਡੀਸਨ ਲੈ ਕੇ। ਨਹੀਂ ਦੀ, ਮੈਂ ਠੀਕ ਹਾਂ। ਯੂ ਸ਼ੋਰ? ਤੁਸੀਂ ਪਲੀਜ਼ ਆਪਣਾ ਧਿਆਨ ਰੱਖਿਆ ਕਰੋ। ਐਕਚੁਲੀ ਸੀਰਤ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਹਾਂਜੀ ਦੀ। ਕੱਲ੍ਹ ਨਾ ਮੇਰਾ ਕਜ਼ਨ ਟੋਰੋਂਟੋ ਤੋਂ ਇੱਥੇ ਮੂਵ ਹੋ ਰਿਹਾ ਮੇਰੇ ਨਾਲ, ਐਂਡ ਯੂ ਨੋ ਸਾਡੇ ਕੋਲ ਸਿਰਫ ਇੱਕ ਬੈਡਰੂਮ ਦੀ ਬੇਸਮੈਂਟ ਆ, ਐਂਡ ਆਈ ਡੋਂਟ ਥਿੰਕ ਸੋ ਯੂ ਵਿਲ ਬੀ ਕੰਫਰਟੇਬਲ ਸਟੇਇੰਗ ਵਿਦ ਅ ਗਾਏ। ਸੀਰਤ, ਆਈ ਥਿੰਕ ਤੁਹਾਨੂੰ ਮੂਵ ਹੋਣਾ ਪੈਣਾ। ਤੁਸੀਂ ਟੈਨਸ਼ਨ ਨਾ ਲਿਓ ਕਿਸੇ ਗੱਲ ਦੀ, ਮੈਂ ਮਾਰਕੀਟ ਪਲੇਸ 'ਤੇ ਕਾਫੀ ਜਗ੍ਹਾ ਲੱਭੀਆਂ ਤੁਹਾਡੇ ਲਈ, ਹੋਪਫੁਲੀ ਬਾਏ ਟੁਮੋਰੋ ਸਾਨੂੰ ਕੁਛ ਨਾ ਕੁਛ ਤਾਂ ਜ਼ਰੂਰ ਮਿਲ ਜੂਗਾ। ਬਟ ਆਈ ਜਸਟ ਵਾਂਟਡ ਟੂ ਮੇਕ ਸ਼ੋਰ ਤੁਸੀਂ ਠੀਕ ਆ, ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ? ਥੈਂਕ ਯੂ ਸੋ ਮੱਚ ਸੀਰਤ, ਤੁਹਾਨੂੰ ਕਦੇ ਵੀ ਕਿਸੇ ਚੀਜ਼ ਦੀ ਲੋੜ ਹੋਈ ਮੈਨੂੰ ਪਲੀਜ਼ ਦੱਸਿਓ, ਆਈ ਵਿਲ ਆਲਵੇਜ਼ ਬੀ ਦੇਅਰ ਫੋਰ ਯੂ, ਠੀਕ ਆ? ਤੁਸੀਂ ਬਸ ਆਪਣਾ ਧਿਆਨ ਰੱਖਣਾ ਅਤੇ ਮੈਨੂੰ ਪਲੀਜ਼ ਦੱਸੋ ਜੇ ਤੁਹਾਨੂੰ ਕਦੀ ਲੋੜ ਹੋਈ। ਓਕੇ ਓਕੇ ਗੁੱਡ, ਲੈਟ ਮੀ ਨੋ ਇਫ ਯੂ ਨੀਡ ਐਨੀਥਿੰਗ। ਹਾਂ ਵੀ ਹੋਰ ਕਿੱਦਾਂ, ਪੜ੍ਹਾਈ ਦਾ ਕਿੱਦਾਂ ਤੇਰਾ? ਵਧੀਆ ਅੰਕਲ, ਓਟ ਆ। ਖਿੱਚੀ ਜਾਂਦਾ ਫਿਰ ਹੈਂ? ਹਾਂ ਬਸ। ਕਿੰਨੀ ਪੜ੍ਹਾਈ ਰਹਿ ਗਈ ਤੇਰੀ? ਮੇਰੇ ਅੰਕਲ 3 ਸਮੈਸਟਰ ਰਹਿ ਗਏ। ਫਿਰ ਤਾਂ ਤੂੰ ਗੇਮ ਲੈ ਲਈ, ਬਸ ਤੇਰੀ 1 ਸਾਲ ਦੀ ਗੇਮ ਰਹਿ ਗਈ ਸਾਰੀ। ਬਸ ਹੌਲੀ ਹੌਲੀ ਲੱਗਿਆ ਅੰਕਲ। ਠੀਕ ਆ, ਫਿਰ ਪੜ੍ਹਦਾ ਫਿਰ ਰਾਤ ਨੂੰ ਕੰਮ ਤੋਂ ਜਾ ਕੇ? ਹਾਂਜੀ ਰਾਤ ਹੀ ਹੋ ਜਾਂਦੀ ਆ। ਠੀਕ ਆ, ਨਹੀਂ ਨਹੀਂ ਮਿਹਨਤ ਕਰੋ, ਕਾਮਯਾਬ ਹੋ ਜਾਓਗੇ, ਕੋਈ ਗੱਲ ਨਹੀਂ। ਸਹੀ ਆ ਜੀ। ਭਾਈ ਪਾਣੀ ਫੜਾਈ। ਬਾਈ ਤੁਹਾਡਾ ਸਟੂਡੈਂਟਾਂ ਦਾ ਤਾਂ ਵਧੀਆ, ਭੈਣ ਚੋ ਮਹਿੰਗੀਆਂ ਮਹਿੰਗੀਆਂ ਗੱਡੀਆਂ, ਅੱਗੇ ਪਿੱਛੇ ਕੁੜੀਆਂ, ਟਾਈਮ ਸਿਰ ਪੱਕੇ ਹੋ ਜਾਂਦੇ, ਸਾਡਾ ਤਾਂ ਸਾਰਾ ਦਿਨ ਕੰਮ 'ਤੇ ਲੰਘ ਜਾਂਦਾ ਭਰਾਵਾ। ਵਾਹ ਯਾਰ,
ਭੈਣਚੋ ਮੈਨੂੰ ਵੀ ਕੋਈ ਕੁੜੀ ਕਾੜੀ ਲੱਭ ਦਿਓ, ਕਰਾ ਦਿਓ ਮੈਨੂੰ ਵੀ ਪੱਕਾ, ਹੁਣ ਵੀ ਤਾਂ ਮੇਰੇ ਸਾਲੇ ਦੀਆਂ ਤੁਰੀਆਂ ਫਿਰਦੀਆਂ। ਵੀਰਾ ਗੱਲ ਕਰਨਾ, ਬੁਲਾ ਨਾ ਮੈਨੂੰ, ਠੀਕ ਆ? ਅਸਲ 'ਚ ਨਾ ਯਾਰ, ਜਿਹੜੀ ਚੀਜ਼ ਦੱਸਦੀ ਆ ਉਹ ਹੁੰਦੀ ਨਹੀਂ। ਇੱਥੋਂ ਦੇ ਜਿਹੜੇ ਸਟੂਡੈਂਟ ਦੀ ਲਾਈਫ ਆ ਨਾ, ਉਹ ਬਾਕੀ ਸਭ ਦੀ ਲਾਈਫ ਨਾਲੋਂ ਬਹੁਤ ਜ਼ਿਆਦਾ ਡਿਫਰੈਂਟ ਆ। ਇੱਕ ਮਿੰਟ ਲਈ ਸੋਚ ਕੇ ਦੇਖੋ, ਸਾਲਾ 18-19 ਸਾਲ ਦੀ ਉਮਰ 'ਚ ਆਪਣਾ ਘਰ ਛੱਡ ਦੇਣਾ, ਇੱਥੇ ਆ ਕੇ ਨਵੀਂ ਜ਼ਿੰਦਗੀ ਦੀ ਸ਼ੁਰੂਆਤ ਕਰਨੀ, ਇਹੋ ਜਿਹੇ ਮੁਲਕ 'ਚ ਰਹਿਣਾ ਜਿਹਦੇ ਬਾਰੇ ਕੁਛ ਪਤਾ ਹੀ ਨਹੀਂ, ਰਹਿਣਾ ਸਹਿਣਾ ਤਾਂ ਸਾਨੂੰ ਆਪੇ ਹੀ ਨਹੀਂ ਆਉਣਾ। ਜਦੋਂ ਮਾਂ ਪਿਓ ਵਰਗੇ ਬਜ਼ੁਰਗ ਠੁੱਡਾ ਮਾਰਦੇ ਆ, 8-8-9-9 ਡਾਲਰ 'ਤੇ ਕੰਮ ਕਰਾਉਂਦੇ ਆ, ਨਾ ਕੋਈ ਸਟੈਟ ਪੇ ਕਰਦਾ, ਨਾ ਕੋਈ ਓਵਰ ਟਾਈਮ ਪੇ ਕਰਦਾ, ਨਾ ਕੋਈ ਮੈਡੀਕਲ ਕਵਰੇਜ ਆ, ਉੱਤੋਂ ਦੀ ਜੇ ਸਹਿਮਤੇ ਕੰਮ ਕਰਦੇ ਹਾਂ ਤਾਂ ਵੀ 2 ਡਾਲਰ ਘੱਟ। ਬਸ ਇੱਕ ਮਜਬੂਰੀ ਮਾਰਦੀ ਆ, ਹੋਰ ਕੁਛ ਨਹੀਂ। ਉੱਤੋਂ ਕਹਿੰਦੇ ਜੀ ਇਸ 'ਤੇ ਹੈਲਪ ਕਰਦੇ ਹਾਂ, ਸਾਲਾ ਕਿਸੇ ਧੀ ਪੁੱਤ ਦੀ ਮਜਬੂਰੀ ਦਾ ਫਾਇਦਾ ਚੁੱਕਣਾ ਕਾਹਦੀ ਹੈਲਪ ਹੁੰਦੀ ਹੈ ਯਾਰ। ਜਿਹੜਾ ਸਟੂਡੈਂਟ ਆ ਨਾ ਭਰਾ, ਸਾਰੀ ਸਾਰੀ ਰਾਤ ਜਾਗ ਕੇ ਪੜ੍ਹਦਾ, ਦਿਨੇ ਕੰਮ ਕਰਦਾ, ਕਦੇ ਕਾਲਜ ਤੋਂ ਕੰਮ, ਕੰਮ ਤੋਂ ਕਾਲਜ, ਅਨੀਂਦਾਂ ਨੂੰ ਤਾਂ ਸਾਡੀਆਂ ਬੱਸਾਂ 'ਚ ਪੂਰੀਆਂ ਹੋ ਜਾਂਦੀਆਂ, ਫਿਰ ਪੀ ਆਰ ਹੋਣ ਲਈ ਧੱਕੇ ਖਾਂਦਾ, ਕਦੇ ਵਕੀਲਾਂ ਨੂੰ ਪੈਸੇ ਦੇ, ਕਦੇ ਕਿਹਨੂੰ ਪੈਸੇ ਦੇ, ਪਰ ਫਿਰ ਵੀ ਪਤਾ ਨਹੀਂ ਕਿਉਂ ਕੁਛ ਕੁ ਲੋਕਾਂ ਤੋਂ ਹੱਸਦਾ, ਨੱਚਦਾ, ਆਪਦਾ ਵਧੀਆ ਇੰਜੋਏ ਕਰਦਾ ਜਿਹਾ ਜਿਹਾ ਨਹੀਂ ਜਾਂਦਾ। ਐਂ ਲੱਗਦਾ ਸਟੂਡੈਂਟ ਨਾ ਇੱਕ ਜ਼ਾਤ ਬਣ ਗਈ ਆ, ਅਤੇ ਹੁਣ ਵਿਤਕਰਾ ਤਾਂ ਹੋ ਗਈ। ਬਸ ਯਾਰ ਐਂ ਉਹਦਾ ਯਾਰ ਛੱਡ, ਉਹਨੇ ਤਾਂ ਮੇਰਾ ਵੀ ਨਹੀਂ ਫੋਨ ਚੱਕਿਆ 3-4 ਦਿਨ ਤੋਂ। ਛੱਡ ਯਾਰ, ਉਹਦੇ ਤਾਂ ਕੰਮ ਹੀ ਇਹੀ ਨੇ। ਠੀਕ ਆ, ਤੂੰ ਆ ਜਾ ਬਹਿੰਦੇ ਆਪਾਂ। ਚੱਲ ਓਏ, ਆ ਬੀਬੀ ਕੌਣ? ਰੀਤ। ਹਾਂਜੀ ਸਰ। ਤੂੰ ਗਈ ਨੀ ਘਰੇ? ਬਸ ਚੱਲੀ ਸੀਗੀ, ਥੋੜੀ ਕਲੀਨ ਅਪ ਹੀ ਰਹਿੰਦੀ ਆ।
ਤੇ ਉਹ ਲਵੀ ਨਹੀਂ ਆਈ ਕੰਮ ਤੇ? ਨਹੀਂ, ਉਹਨੇ ਤਾਂ ਸਿਕ ਕਾਲ ਕਰਤੀ ਸੀ ਮਾਰਨਿੰਗ ਚ। ਓ ਅੱਛਾ, ਚੱਲ ਇਹਨੂੰ ਮਿਲ, ਇਹ ਹੈ ਮੇਰਾ ਜਿਗਰੀ ਯਾਰ ਜੱਗਾ। ਸਤਿ ਸ੍ਰੀ ਅਕਾਲ ਜੀ। ਇਹ ਕੁੜੀ ਵੀ ਸਟੂਡੈਂਟ ਹੀ ਆਈ ਆ। ਅੱਛਾ, ਤੁਹਾਡੇ ਜ਼ਿਲ੍ਹੇ ਦੀ ਹੈ? ਠੀਕ ਆ, ਬੈਠ, ਤੂੰ ਦੱਸਦਾ। ਬਹੁਤ ਮਿਹਨਤੀ ਕੁੜੀ ਆ ਤੇ ਇਹਦੀ ਫਾਈਲ ਵੀ ਆਪਣੇ ਕੋਲ ਆ, ਛੇਤੀ ਪ੍ਰਮੋਸ਼ਨ ਵੀ ਕਰ ਦੇਣੀ ਆ। ਲੈ, ਫੇਰ ਤਾਂ ਨਹੀਂ ਭੱਜਦੀ ਕਿਤੇ। ਉਹ ਇਹਨੇ ਕਿੱਥੇ ਜਾਣਾ, ਚੱਕੀ ਚੁੱਕੀ ਨਹੀਂ ਹਾਲੇ ਤੱਕ, ਦਾ ਨਹੀਂ ਲੱਗਿਆ ਹਾਲੇ। ਕੋਈ ਨਹੀਂ, ਦਾ ਵੀ ਲਾ ਦਿਆਂਗੇ। ਚੱਲ ਛੱਡ, ਤੂੰ, ਆਪਾਂ ਪੈਗ ਲਾਉਂਦੇ ਹਾਂ। ਰੀਤਾ? ਹਾਂਜੀ ਸਰ। ਵਿੰਗਸ ਹੈਗੀਆਂ? ਹਾਂਜੀ ਹੈਗੀਆਂ ਨੇ। ਆ ਲਿਆ ਦੇ ਥੋੜੀਆਂ ਜਿਹੀਆਂ, ਨਾਲੇ ਦੋ ਗਲਾਸੀਆਂ ਵੀ ਲਿਆ ਦੀ। ਠੀਕ ਆ ਸਰ। ਹੈਲੋ ਹੈਲੋ, ਏ ਆਰ ਯੂ ਓਕੇ? ਕੁਛ ਕਰ ਹੀ ਦਿੰਦਾ ਵੇ। ਏ ਸੀਰਤ ਯਾਰ, ਤੂੰ ਇੱਥੇ ਕਿੱਦਾਂ? ਸਲਾ ਸਭ ਸਲਾ ਹੀ ਆ ਲਾ ਸਾਰੇ ਕਿਤੇ। ਓਏ ਸਿਰ, ਤੂੰ ਰੋਈ ਕਿਉਂ ਜਾਂਦੀ ਆ? ਦੇਖ, ਤੂੰ ਫਿਕਰ ਨਾ ਕਰ, ਤੇਰਾ ਕੋਈ ਰਿਸ਼ਤੇਦਾਰ ਹੈਗਾ? ਕੋਈ ਫਰੈਂਡ ਹੋਵੇ? ਮੇਰਾ ਫੋਨ ਬੰਦ ਆ। ਤੈਨੂੰ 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 ਕਿਸੇ ਨੰਬਰ ਯਾਦ ਹੈ? ਚੱਲ ਆਪਾਂ ਇੱਦਾਂ ਕਰਦੇ ਹਾਂ, ਤੂੰ ਮੇਰੇ ਨਾਲ ਚੱਲ ਤੇ ਆਪਣਾ ਫੋਨ ਵੀ ਚਾਰਜ ਕਰ ਲਈ, ਕੁਛ ਖਾ ਪੀ ਵੀ ਲੈ। ਨਹੀਂ ਮੈਂ ਠੀਕ ਹਾਂ। ਯਾਰ ਇੱਥੇ ਕੀ ਕਰੂੰਗੀ? ਆ ਇਲਾਕਾ ਸੇਫ ਨਹੀਂ ਹੈਗਾ, ਕੁਛ ਵੀ ਹੋ ਸਕਦਾ। ਮੈਂ ਆਪੇ ਚਲੇ ਜਾਊਂਗੀ, ਮੈਂ ਠੀਕ ਹਾਂ। ਯਾਰ ਆਪੇ ਕਿੱਥੇ ਚਲੇ ਜਾਊਂਗੀ? ਦੇਖ ਮੇਰੇ ਤੇ ਟਰੱਸਟ ਕਰ, ਮੇਰੀ ਵੀ ਭੈਣ ਹੈਗੀ ਇੱਕ, ਮੈਨੂੰ ਪਤਾ ਕੁੜੀ ਲਈ ਉਹਦੀ ਇੱਜ਼ਤ ਕੀ ਹੁੰਦੀ ਆ। ਦੇਖ ਇੱਦਾਂ ਕਰ, ਮੈਂ ਆਪਣੀ ਕਜ਼ਨ ਨਾਲ ਰਹਿੰਦਾ ਹਾਂ, ਤੂੰ ਉਹਦੇ ਨਾਲ ਰੂਮ ਸ਼ੇਅਰ ਕਰ ਲਈ, ਠੀਕ ਆ? ਹੇ ਘੱਟੋ ਘੱਟ ਆਪਣੇ ਮਾਂ ਪਿਓ ਦਾ ਤਾਂ ਖਿਆਲ ਕਰ ਲਾ, ਰਾਤ ਦੇ ਕਿੰਨੀ ਹੋ ਚੁੱਕੀ ਹੈ।
ਸਿਰਤ ਫਿਕਰ ਨਾ ਕਰ, ਤੂੰ ਮੇਰੇ ਨਾਲ ਚੱਲ, ਫਿਕਰ ਨਾ ਕਰ, ਆ ਜਾ ਆਉਟ ਚੱਕ। ਗੱਡੀ ਦਾ ਆਪਰੇਸ਼ਨ ਕਰਨਾ ਹੈ ਉਹ ਕਰਤਾ? ਹਾਂਜੀ। ਉਹਦੇ ਚ ਸਮਾਨ ਸਮੂਨ ਤੈਨੂੰ ਕਿਹਾ ਸੀ ਨਾ, ਆਪਦੇ ਵਾਸਤੇ ਖੜ ਲਿਆ ਕਰ ਜਿੰਨਾ ਕੁ ਚਾਹੀਦਾ। ਨਹੀਂ ਜੀ, ਲੋੜ ਨੀ ਪੈਂਦੀ। ਲੋੜ ਨੀ ਪੈਂਦੀ? ਚੱਲ ਕੋਈ ਨਾ। ਤੇ ਕੀ ਗੱਲ ਅੱਜ ਢਿੱਲਾ ਢਿੱਲਾ ਕਾਹਤੋਂ ਬੋਲਦਾ? ਬਸ ਜੀ, ਸਿਹਤ ਨੀ ਠੀਕ। ਸਿਹਤ ਨਹੀਂ ਠੀਕ ਹੈ? ਉਹ ਹਾਲੇ ਤਾਂ ਜਵਾਨ ਗੱਭਰੂ ਪਏ ਆ ਬਈ। ਹਾਂਜੀ, ਹੁਣੇ ਤੋਂ ਸਿਹਤ ਖਰਾਬ ਹੋਣ ਲੱਗ ਪਈ ਤਾਂ ਫੇਰ ਕੀ ਹੋਊਗਾ? ਹਾਂਜੀ ਉਰਿਆ। ਨਹੀਂ ਨਹੀਂ ਜੀ, ਅੱਜ ਹੀ ਮੈਕਸੀਕੋ ਤੋਂ ਆਇਆ, ਟਰਾਈ ਕਰੀ, ਇਹਦੇ ਨਾਲ ਤੇਰੀ ਤਬੀਅਤ ਖੁਸ਼ ਹੋ ਜੂ, ਟਰਾਈ ਕਰ ਲਈ। ਓਕੇ, ਤੇ ਚੱਲ ਡੋਰ ਲੋਕ ਕਰ ਦੇ ਪਹਿਲਾਂ। ਓਕੇ ਜੀ। ਲਓ ਜੀ, ਅੱਜ ਤੈਨੂੰ ਨਾ ਚੀਜ਼ ਦਿਖਾਉਣੀ ਹੈ, ਚੱਲ ਆ ਜਾ। ਹਾਂਜੀ। ਆ ਵੇਖ ਕਿਹੋ ਜੀ ਲੱਗੀ। ਵਧੀਆ ਹੈ ਜੀ। ਵਧੀਆ? ਗਿਵ ਹਿਮ ਦ ਕੀਜ਼ ਪਲੀਜ਼। ਅੱਜ ਤੋਂ ਇਹ ਗੱਡੀ ਤੇਰੀ ਹੋ ਗਈ। ਪਰ ਇਹ ਤਾਂ ਜੀ ਰਾਇਨ ਦੀ ਆ। ਤੂੰ ਵੀ ਤਾਂ ਮੇਰਾ ਮੁੰਡਾ ਹੈ, ਮੇਰਾ ਬੇਟਾ ਹੈ। ਜਿਉਂਦੇ ਰਹੋ, ਜਿਉਂਦੇ ਰਹੋ, ਇੰਜੋਏ। ਆਲੇ ਚਾਰਜਰ। ਥੈਂਕ ਯੂ। ਕੋਈ ਨਹੀਂ। ਹਾਂ, ਤੈਨੂੰ ਕੁਛ ਹੋਰ ਚਾਹੀਦਾ? ਨਹੀਂ, ਠੀਕ ਹੈ। ਠੀਕ ਆ।
ਕੌਣ ਹੈ? ਇਹ ਮੇਰੇ ਮਾਮੇ ਦੀ ਕੁੜੀ ਆ, ਦਿੱਲੀ ਤੋਂ। ਓਹ, ਸ਼ੀ ਇਜ਼ ਕਿਊਟ। ਯਾਰ, ਤੈਨੂੰ ਉਹ ਮੁੰਡਾ ਯਾਦ ਹੈ ਜਿਹੜਾ ਤੇਰੀ ਕਲਾਸ 'ਚ ਆਲਵੇਜ਼ ਬਾਹਰ ਖੜਦਾ ਹੁੰਦਾ ਸੀਗਾ, ਵਾਲ ਜੇ ਖੜੇ ਕਰਕੇ ਰੱਖਦਾ ਹੁੰਦਾ ਸੀ, ਫੁਕਰਾ ਜਾ ਯਾਰ। ਰਿਤਿਕ? ਹਾਂ, ਉਹਦਾ ਕੀ ਬਣਿਆ? ਓ ਯਾਰ, ਤੈਨੂੰ ਪਤਾ ਹੀ ਉਹਦਾ ਕੀ ਬਣਨਾ, ਉੱਥੇ ਤੱਕ ਖਾਈ ਜਾਂਦਾ ਹੁਣ। ਉਹ ਸਕੂਲ ਡੇਜ਼ ਵੀ ਕਿੰਨੇ ਵਧੀਆ ਹੁੰਦੇ ਸੀ ਨਾ। ਓ ਯਾਰ, ਉਹਨਾਂ ਨੂੰ ਕਿੱਦਾਂ ਭੁੱਲ ਸਕਦੇ ਹਾਂ। ਚੱਲ, ਤੂੰ ਹੁਣ ਰੈਸਟ ਕਰ ਅਤੇ ਮੈਂ ਬਾਹਰ ਬੈਠਾ ਹਾਂ, ਜੇ ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਦੱਸੀ, ਠੀਕ ਆ? ਠੀਕ ਆ। ਤੇ ਲੈਟ ਬੰਦ ਕਰ ਦਾ? ਨਹੀਂ, ਠੀਕ ਆ। ਓਕੇ, ਚੱਲ। ਬਲਕਾਰ, ਥੈਂਕ ਯੂ ਸੋ ਮੱਚ ਯਾਰ। ਓ ਯਾਰ, ਤੂੰ ਰੈਸਟ ਕਰ, ਕੋਈ ਨਹੀਂ। ਓਕੇ। ਰੱਖ ਲੈ, ਬਹੁਤ ਚੰਗੀ ਕੁੜੀ ਆ ਇਹ, ਲਵ ਯੂ ਹੈ ਇਹਦੇ ਨਾਲ। ਸਰ, ਜਾਵਾਂ ਮੈਂ? ਮੈਨੂੰ ਵਾਸ਼ਰੂਮ ਤੱਕ ਛੱਡਿਆ। ਹਾਂਜੀ। ਉਹਦੇ ਯਾਰ ਅੱਗ ਭੁੱਗ ਲੱਗਾ ਹੋਇਆ ਮੇਰਾ, ਉਹਦੇ ਯਾਰ। ਸਰ, ਠੀਕ ਹੋ ਤੁਸੀਂ? ਸਰ, ਆ ਕੀ ਕਰ ਰਹੇ ਹੋ? ਸਰ,
ਬਲਕਾਰ ਬਲਕਾਰ ਤੂੰ ਕੀ ਕਰੀ ਜਾਣਾ? ਪਾਗਲ ਤਾਂ ਨਹੀਂ ਹੋ ਗਿਆ ਬਲਕਾਰ? ਪਾਸੇ ਹੋ ਤੁਸੀਂ? ਮੈਂ ਪਤਾ ਹੀ ਨਹੀਂ, ਪਾਸੇ ਪਾਗਲ ਹੋ ਗਿਆ ਤੂੰ? ਚੁੱਪੇ ਬਲਕਾਰ, ਪਾਗਲ ਚੁੱਪ ਚੁੱਪ, ਰਿਪੋਰਟ ਕਰਾ ਦੂੰਗਾ। Sorry to disturb you, man. ਮੇਰੀ ਫਰੈਂਡ ਨੂੰ ਦੇਖਿਆ ਤੁਸੀਂ? ਨਾ ਯਾਰ, ਪਰ ਮੇਰੇ ਲੋਕੇਸ਼ਨ ਤਾਂ ਇੱਥੇ ਹੀ ਸ਼ੋ ਕਰਦੀ ਪਈ ਹੈ। ਪਈ ਯਾਰ, ਮੈਨੂੰ ਨਹੀਂ ਪਤਾ ਤੂੰ ਜਾਏਗਾ। ਭੈਣ ਚੋਦਾ ਗਾਂਡੂ ਆ ਜਾ ਸਾਲਿਆ, ਤੇਰੀ ਭੈਣ ਤੈਨੂੰ ਤਾਂ ਤੇਰੀ ਭੈਣ ਖੜ ਤੇਰੀ ਚੋਰੀ ਕਰਦੀ ਇੱਥੇ। ਪਲੀਜ਼ ਮੈਨੂੰ ਇੱਧਰ ਲੈ ਜਾਓ। ਆਹੋ ਭਾਜਾ ਭੈਣ ਚੋਦ, ਲੈ ਜਾ ਭੈਣ ਦੀ ਲੋੜੀ ਨੂੰ। ਆਓ ਸਾਲਿਓ ਆਓ ਹੁਣ ਭੈਣ ਚੋਦ, ਭੈਣ ਦੀ ਲੜਾਈ। ਹਾਲਾਤਾਂ ਨਾ ਮੇਰੀ ਨਾ ਛੱਡਿਆ ਨਸੀਬਾਂ ਤੇ ਬਿਨਿਆ ਨਿਸ਼ਾਨਾ, ਕਰਦੇ ਹਜ਼ਮ ਪੈਸਾ ਗੱਲ ਕਿਉਂ ਨੀ ਕਰਦੇ, ਮੂੰਹ ਚੋਂ ਨਿਵਾਲਾ ਖੋ ਲੈਂਦਾ ਜ਼ਮਾਨਾ। ਲੋਕਾਂ ਦਾ ਕੀ ਏ ਤਾਂ ਥਾਂ ਥਾਂ ਤੇ ਪੜਦੇ ਨੇ, ਦਿਲ ਤੇ ਨੀ ਲਾਉਂਦਾ ਜੇ ਵੱਜਦਾ ਕੋਈ ਤਾਨਾ। ਜੀ ਜੀ ਕੇ ਮਿਲਦੇ ਨੇ ਬੇਤੀ ਜੋ ਦਿਲ ਦੇ ਨੇ, ਆਪਣਾ ਬਣਾ ਕੇ ਕਿਉਂ ਕਰਦੇ ਬੇਗਾਨਾ। ਇਹ ਦੁਨੀਆ ਮਿੱਤਰਾ ਬਹੁਤ ਸਿਖਾਉਂਦੀ, ਮਿੰਨਤਾਂ ਕਰਦੀ ਤਰਲੇ ਪਾਉਂਦੀ, ਪਹਿਲਾਂ ਮੂਰੇ ਚੰਗੇ ਬਣ ਕੇ ਫਿਰ ਕਰਕੇ ਅਹਿਸਾਨ ਜਤਾਉਂਦੀ, ਫਿਰ ਕਰਕੇ ਅਹਿਸਾਨ ਜਤਾਉਂਦੀ।
ਕਿਵੇਂ ਆ? ਆਇਆ ਤੈਨੂੰ ਘਰ ਛੱਡ ਦਵਾਂ। ਬੱਸ ਆਉਣ ਵਾਲੀ ਆ, ਚਲੇ ਜਾਣਾ ਮੈਂ। ਰਾਤ ਬਹੁਤ ਹੋ ਗਈ, ਆਇਆ ਚਲੀਏ, ਤੈਨੂੰ ਘਰ ਲਾ ਦਿੰਦਾ ਵਾਂ। ਕਿਹਾ ਤੈਨੂੰ ਬੱਸ ਆਉਣ ਵਾਲੀ ਆ, ਚਲੇ ਜਾਣਾ ਮੈਂ। ਕੋਈ ਨਾ, ਉਹ ਆ ਜਾ। ਯਾਰ ਤੈਨੂੰ ਸਮਝ ਨਹੀਂ ਆਉਂਦੀ ਯਾਰ, ਇੱਕ ਵਾਰੀ ਚਲੇ ਜਾਣਾ ਮੈਂ। ਸੋਰੀ ਯਾਰ, ਪਤਾ ਨਹੀਂ ਯਾਰ ਮੈਂ ਕਿਹੜੇ ਪੁੱਠੇ ਕੰਮਾਂ 'ਚ ਪੈ ਗਿਆ। ਵਾਲਾ ਜ਼ਿੰਦਗੀ ਦਾ ਸਵਾਲ ਲੈਂਦੇ ਰਹਿੰਦੇ ਯਾਰ, ਮੇਰੀ ਜ਼ਿੰਦਗੀ ਦਾ ਮਜ਼ਾਕ ਬਣ ਕੇ ਰਹਿ ਗਿਆ ਯਾਰ ਨਿਖਿਲ। ਯਾਰ ਮੈਂ ਹੁਣ ਤਾਂ ਘਰਦਿਆਂ ਨਾਲ ਵੀ ਨਹੀਂ ਗੱਲ ਕਰ ਸਕਦਾ ਯਾਰ, ਸ਼ਰਮ ਆਉਂਦੀ ਯਾਰ ਮੈਨੂੰ ਉਹਨਾਂ ਨਾਲ ਗੱਲ ਕਰਦੇ ਵੀ। ਮੈਂ ਯਾਰ ਆਪਣਾ ਸਭ ਕੁਛ ਗਵਾ ਲਿਆ ਯਾਰ, ਮਾਪੇ ਵੀ ਗਵਾ ਲਏ, ਯਾਰ ਵੀ ਗਵਾ ਲਏ, ਪਿਆਰ ਵੀ ਗਵਾ ਲਿਆ ਯਾਰ। ਸਮਝ ਨਹੀਂ ਲੱਗਦੀ ਹੁਣ ਮੈਂ ਆਪਣੀ ਜ਼ਿੰਦਗੀ ਕਦੋਂ ਦੁਬਾਰਾ ਜੀਊਂਗਾ ਯਾਰ, ਬਾਕੀਆਂ ਵਾਂਗ ਜੀਣਾ ਜਾਂਦਾ ਯਾਰ ਨਿਖਿਲ। ਮੈਂ ਵੀ ਸੱਚੀ ਯਾਰ ਯਾਰੀ ਦੀ ਸਾਹੁਣ ਲੱਗੇ ਯਾਰ, ਅੱਗੇ ਤੋਂ ਨਹੀਂ ਕਰਦਾ ਯਾਰ ਪੁੱਠੇ ਕੰਮ, ਮਾਫ ਕਰ ਦੇ ਮੇਰਾ ਭਾਈ ਯਾਰ। ਭੈਣ ਚੋ ਸੱਚੀ ਤੰਗ ਬਹੁਤ ਕੀਤਾ ਯਾਰ ਤੂੰ, ਛੱਡ ਯਾਰ ਬਾਈਆਂ ਤੂੰ ਮੇਰਾ। ਉਹ ਆ ਗੱਡੀ ਕਿਹਦੀ ਆ? ਲੈ ਲਈ ਤੇਰੇ ਬਾਈ ਨੇ। ਕਦੋਂ ਲਈ ਆ? ਬਸ ਲੈ ਲਈ। ਉਹ ਯਾਰ ਯਾਦ ਆ ਇੰਡੀਆ ਗੱਲ ਕਰਦੇ ਹੁੰਦੇ ਸੀਗੇ, ਮਸਟੈਂਗ ਲਵਾਂਗੇ ਆਪਾਂ ਵੀ। ਦੇਖ ਲਾ, ਲੈ ਲਈ ਕਿ ਨਹੀਂ ਫੇ। ਮੈਂ ਚਲਾ ਲਾਂ ਯਾਰ। ਚੱਕ ਤੂੰ ਚਲਾ ਲਿਆ ਫਿਰ, ਮੈਂ ਚਲਾਉਣਾ। ਲੈ ਉਹ ਯਾਰ ਫਾਦਰੋ ਕਿੰਨੀ ਘੈਂਟ ਆ ਯਾਰ। ਯਾਰ ਇਹ ਲੈ ਬਸ ਤੂੰ। ਉਹ ਆਪਾਂ ਨਾ ਇੱਕ ਮਸਟੈਂਗ 'ਤੇ ਵੀ ਗਾਣਾ ਬਣਾਵਾਂਗੇ, ਠੀਕ ਆ? ਤੂੰ ਦੇਖੀ ਚੱਲ ਹੁਣ ਕੀ ਬਣਦਾ। ਥੈਂਕ ਯੂ ਸੋ ਮੱਚ ਦੀ, ਜੇ ਤੁਸੀਂ ਨਾ ਹੁੰਦੇ ਮੇਰਾ ਪਤਾ ਨਹੀਂ ਕੀ ਹੋਣਾ ਸੀ। ਥੈਂਕ ਯੂ ਵਾਲੀ ਕਿਹੜੀ ਗੱਲ ਆ, ਤੇਰਾ ਆਪਣਾ ਹੀ ਤਾਂ ਘਰ ਆ, ਜਿੰਨਾ ਟਾਈਮ ਮਰਜ਼ੀ ਰਹਿ ਲਾ। ਪਰ ਫਿਰ ਵੀ ਕੌਣ ਕਰਦਾ ਇੱਥੇ ਕਿਸੇ ਦਾ ਇੰਨਾ। ਤੂੰ ਫਿਕਰ ਨਾ ਕਰ, ਕੋਈ ਵੀ ਚੀਜ਼ ਦੀ ਲੋੜ ਹੋਈ ਹੈਗੀ ਹਾਂ ਮੈਂ, ਠੀਕ ਆ? ਹਾਂਜੀ ਚੱਲ, ਓਕੇ ਮੈਂ ਕੰਮ 'ਤੇ ਚੱਲੀ ਹਾਂ, ਖਿਆਲ ਰੱਖੀ। ਓਕੇ ਹਾਂਜੀ। ਮਨ, ਮੰਮੀ ਡੈਡੀ ਹੁਣੀ ਸੌ ਕੇ ਸੀਗੇ? ਹਾਂ ਸੌ ਗਏ। ਤੁਸੀਂ ਮੈਨੂੰ ਆਏ ਦੱਸੋ, ਤੁਹਾਨੂੰ ਮੇਰੀ ਲੋਕੇਸ਼ਨ ਦਾ ਕਿਵੇਂ ਪਤਾ ਲੱਗਾ? ਲੋਕੇਸ਼ਨ ਤੁਹਾਨੂੰ ਯਾਦ ਹੈ ਮੈਂ ਤੁਹਾਡੇ ਕੋਲੋਂ ਫੋਨ ਮੰਗਿਆ ਸੀ ਉਸ ਦਿਨ? ਫੋਨ ਦਿਓ ਇੱਕ ਮਿੰਟ। ਕਿਉਂ ਦਿਓ ਤਾਂ ਸਹੀ। ਆ ਕੀ ਕੀਤਾ? ਉਹ ਸਨੈਪਚੈਟ ਦੀ ਲੋਕੇਸ਼ਨ ਔਨ ਕੀਤੀ ਆ। ਕਿਉਂ? ਪਗਾਨਾ ਮਲਖਾ ਕਿਤੇ ਗਵਾਚ ਗਈ। ਜਵਾਕੜੀ ਥੋੜੀ ਨਾ ਮੈਂ ਜਿਹੜੀ ਗਵਾਚ ਜੂੰਗੀ, ਤੁਸੀਂ ਵੀ ਨਾ।
ਥੈਂਕ ਯੂ ਸੋ ਮੱਚ ਯਾਰ, ਮੇਰੀ ਇੰਨੀ ਕੇਅਰ ਕਰਨ ਲਈ। ਓ ਯਾਰ ਥੈਂਕ ਯੂ ਕਾਦਾ ਯਾਰ, ਤੁਸੀਂ ਫਰੈਸ਼ ਹੋ ਜਾਓ, ਥੱਲੇ ਕੁਛ ਖਾਣ ਨੂੰ ਬਣਾਉਣਾ ਤੁਹਾਡੇ ਲਈ। ਓਕੇ ਹਾਂ, ਚੱਲ ਠੀਕ ਆ ਫਿਰ। ਓਕੇ ਚੱਲ ਮਿਲਦੇ ਹਾਂ ਫਿਰ, ਧਿਆਨ ਨਾ ਜਾਈ ਠੀਕ ਆ। ਹਾਂ ਹਾਂ ਕੋਈ ਨਾ, ਧਿਆਨ ਰੱਖੀ ਤੂੰ ਵੀ। ਓਕੇ ਓਕੇ ਠੀਕ ਆ। ਹਾਂਜੀ ਹੈਲੋ, ਕਿੱਥੇ ਹੋ ਤੁਸੀਂ? ਉਹ ਯਾਰ ਮੈਂ ਨਾ ਪਹਿਲਾਂ ਗੱਡੀ 'ਚ ਸੀ ਤਾਂ ਨਹੀਂ ਫੋਨ ਚੱਕਿਆ, ਦੱਸੋ ਕੀ ਜ਼ਰੂਰੀ ਗੱਲ ਕਰਨੀ ਸੀ? ਗੈਸ ਕਰੋ। ਬੈਂਡ ਆ ਗਏ। ਲੈ ਦੱਸ ਤੁਹਾਨੂੰ ਕਿਉਂ ਪਤਾ ਲੱਗਿਆ? ਕੀ ਯਾਰ ਸਾਰਾ ਮਜ਼ਾ ਖਰਾਬ ਕਰਤਾ, ਮੈਂ ਸਰਪ੍ਰਾਈਜ਼ ਵਾਂਗ ਦੱਸਣਾ ਸੀ। ਚੱਲ ਕੋਈ ਨਾ, ਜਦੋਂ ਵੀਜ਼ਾ ਲੱਗ ਗਿਆ ਉਦੋਂ ਸਰਪ੍ਰਾਈਜ਼ ਦੇ ਦਿਓ। ਨਹੀਂ ਮੈਂ ਨਹੀਂ ਬੋਲਦਾ ਹੁਣ। ਅੱਛਾ ਚੱਲ ਦੱਸੋ ਕਿੰਨੇ ਬੈਂਡ ਆਏ ਆ? ਮੇਰੇ 7 ਈਚ। ਸੱਚੀ? ਹਾਂਜੀ ਸੱਚੀ। ਤੁਹਾਨੂੰ ਪਤਾ ਅੱਜ ਮੇਰੀ ਸਰ ਨੇ ਫੋਟੋ ਵੀ ਕੀਤੀ ਸੀ, ਉਹ ਕਹਿ ਰਹੀ ਸੀ ਤੇਰਾ ਵੀਜ਼ਾ ਵੀ ਛੇਤੀ ਲੱਗ ਜਾਊ। ਆਈ ਲਵ ਯੂ ਯਾਰ। ਆਈ ਲਵ ਯੂ ਸੋ ਮੱਚ। ਹਾਂਜੀ ਲਵ ਯੂ ਟੂ। ਚਲੋ ਮੈਂ ਨਾ ਹੁਣ ਘਰੇ ਦੱਸਦਾ, ਮੈਂ ਫਿਰ ਕਰਦੀ ਹਾਂ ਫ੍ਰੀ ਹੋ ਕੇ। ਓਕੇ ਚਲੋ, ਖਿਆਲ ਰੱਖਿਓ ਆਪਣਾ ਠੀਕ ਆ। ਹਾਂਜੀ ਬਾਏ। ਓਕੇ ਬਾਏ।